ਲੜਾਈ ਹੋਣ ਦੀ ਆਪਾਂ 26 ਤੋਂ ਪਹਿਲਾਂ ਕਹਿੰਦੇ ਰਹੇ ਆ ਵੀ ਜਿੱਤ ਕੇ ਜਾਵਾਂਗੇ ਇਹ ਟਿੱਕਰੀ ਬਾਰਡਰ ਪਾਣੀ ਦੀ ਸੇਵਾ ਕਰਦੇ ਹੋਏ ਇਧਰਲਾ ਡੋਲਾ ਦਿਖਾ ਜੇ ਦਿਖਾਈ ਡੋਲੇ जी मैं अमीत सिद्धू ते अज आपां जा रहे हैं दिल्ली धरने ते टाइम हो चुका 7:50 ते मेरे नाल कलवीर सिंह साडा बाबा मेजर हाँ ते ए आ काला ए सानूं छड के आ रहा बठिंडा रेलवे स्टेशन ते 8:40 ट्रेन दा टाइम आ बठिंडे तो 8:40 ते ट्रेन चलनी आ बठिंडे तो दिल्ली लई चलो सुनू दिखाने फिर अगे जाके लो जी पहुंच चुके हैं बठिंडा रेलवे स्टेशन बठिंडा जंक्शन पे हूँ टाइम हो चुका है जी 8 बजे का 40 मिनट बाकी आ ट्रेन आने तो सुनू दस दी जी ये बठिंडा जंक्शन 137 साल पुराना 1884 च बनया सी 7 प्लेटफार्म पैंदे इत्थे चलो सुनो प्लेटफार्म ते लैके चल या जी सामने पेंटिंग बठिंडा फोर्ट किला मुबारक साहब बठिंडे दा इतिहासक किला लो जी प्लेटफार्म ते पहुंच चुके आपां ते मेरा ख्याल ट्रेन पहुंची खड़ी आ गई ये अपना बाबा ते कलवीर साथी अपने लो जी चढ़ते हैं फिर आप ट्रेन ते लो जी ट्रेन चल चुकी है ते मैं लगता मैं ही रह गया कल्ला चलो चढ़ते हैं लो जी बिल्कुल सही टाइम 8:40 8:40 ਦੇ ਟ੍ਰੇਨ ਤੁਰ ਪਈ ਹੈ ਬਠਿੰਡਾ ਜੰਕਸ਼ਨ ਤੋਂ ਸਾਰੀ ਵੇਲੀ ਇੱਥੇ ਮਰਜੀ ਬਹਿ ਜਾ ਲਿਬੜੀ ਵਾਲੀ ਵੀ ਇੱਥੇ ਆ ਹਾਂ ਇੱਧਰ ਆ ਜਾ ਹੋ ਸਤਿ ਸ਼੍ਰੀ ਅਕਾਲ ਜੀ ਕਿਹੜੇ ਪਿੰਡ ਤੋਂ ਆਏ ਜੀ ਗੰਗਾ ਪਿੰਡ ਗਵਾਂਢੀ ਹੋ ਜੀ ਸਾਡੇ ਆਪਣਾ ਲਹਿਰਾ ਮਾਬਤ ਆ ਟਿਕਰੀ ਬਾਰਡਰ ਚੱਲੇ ਜੀ ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਮਾਨਸਾ आ जाओ आ जाओ रह गए पीछे तो जी टाइम हो चुका 9:20 का टाइम हो चुका है ट्रेन पहुंच चुकी है मानसा प्रशादे घरों शाकी नहीं आए भाई प्रशादे लो जी पहुंच चुके हैं असी बहादुरगढ़ इतों हम टाइम दसीए टाइम हो गया जी 12:22 मतलब 12:20 का टाइम है बहादुरगढ़ पहुँचने का जी तो इतों असी बाय आटो है ना क्योंकि आटो लेके असी चले हैं टिकरी बॉर्डर लो जी आप ले लिया ई रिक्शा बहादुरगढ़ स्टेशन तो लेके टिकरी बॉर्डर तक लो जी आ गए अपने टिकाने ते चलो भाई उतरा ओए मैं तो अगे बस जल्दी उतर गया चलो असी तुहानू लैके आने अपने रिहायश ते चलो आपां पहुंच चुके हैं अपने टिकाने ते जी लहरा मोहब्बत जिला बठिंडा का टिकाणा अंदरों दिखा दिने तुहानू तो बढ़िया
वाह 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 वाह, नेरी ने बड़े खलारे पाए पे आ गए। हां लूना खड़ी आ, क्या बातें ने, क्या बातें ने, बल्ले बल्ले बल्ले, शीशा बड़ा खलारा पाया पे बाबा ओए। बल्ले बल्ले बल्ले, एदा चट लाउनी पैनी अपन, क्या गागू आन सार केले खाने की होगी तेन तो खासी हो। आप लगना हूँ थोड़ी रैसट करके साफ सफाई तेजी ते, हूँ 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 की करना, हूँ आप करनी है सफाई, सारा काम सैट करना। आप भी कर ला, वीडियो बनाने की जोर दिता सी, आ देखता फड़ लिया इतों मोबाइल, फटदा नहीं जी तू, चक्कर नहीं, वीडियो चक लू कैमरा जहाँ लगे रहूगा, काम धंधा करना नहीं कोई मसाल आया, बाबे तो डरदा लगे तू। चल चल शेरा छेती हथ ला, टाइम बहुत लाई जाना तू, मेरा काम जी समान बाहर कटना, समान अंदर ढोना, तू आपकी सफाई कर, बाबे का काम कूड़ा बड़ा बाहर सट के आना, तू आपका काम नबेड़, क्यों बाबा मंजे गिने तेरी, मंजे गिने बाहर। हाँ बाबा एनक किन्ने नंबर है तेरी, यारा 10 नंबर, बाली मोटी है 10 नंबर है, काला मोती कराई बैठा, इना पहला सी ऑपरेशन होया, अच्छा हुण ता सेट आ, हां 10 नंबर निगा यार, बाली मोटा सी समय भी आख्या बाबे दा, ए बाबा साहब आ, बाबे दा ना साहब आ, हणा साहब मेजर साहब आ, ए बाबा तेनु साहब कदों कहंदे आ, दस पहला ता बस कहंदे सी ओ निक्के कबलदेव दा नाम सी साहब, निक्के कबलदेव दा की नाम सी आ साहब, मेरा नाम ही साहब दा तमाम दे ना काम करदा, अच्छा ताई तेरा ना साहब धरता हूं, ता ना तेरा मेजर है ना, यार मेजर साहब कहंदे, मेजर घट जानदे, साहब तो सारे जानदे, अंदर तो अपना घर सारा साफ हो चुका, ते समान रह गया बाहर पैड़ा, वो भी दिखाने सुन, लो जी सारा समान कढ लिया सी, ते हुण आपां कर रहे अंदर दी ढोआ ढोआई, ते चलो अंदर लगे पे काम मेरा, मैं वीडियो नहीं बना सकता हुण, ते चलो तुहानू सैट करके बाद च ही दिखाने आगे, सफाई नाल अगे नूं थोड़ा सोहना लगन लग गया, ते शाम हो चुकी आ, मंजा मंजा की सैटिंग जी रह गई करन वाली, ते केले ने साडे ने प्रशादे तैयार कर ले होने, जाके प्रशादे छकदे आ पहला हुण, लो जी शाम हो चुकी है, तकरीबन 7:15 दा टाइम आ, ते प्रशादे दा टाइम आ, ये साडा केला करनैल सिंह जी, ते बाबा जी, क्यों बाबा जी प्रशादे छकी जाने हो, ठीक आ जी मैं भी छकदा फिर, क्यों बई कुलवीर सिंह तो पहली छकन लग गया, भुख लगी है, मैं आख्या जी आना गा, मैं लो जी आप भी छकते हैं प्रशादे, चलो जी, लो जी सौन का टाइम हो चुका, तो आप ला ली है मच्छरदानी, तो बाबे ने तो लाई नहीं, कहना मेरे तो लड़दा नहीं, तो चलो जी गुड नाइट, बाकी कल नू दिखाने, वधिया नींद आई, रात मच्छर तो बचत रही, दिखाने उठ के सुबह का हाल, लो जी लूना अपनी तैयार आ, सवेरे सब तो पहला उठ के आप ये काम करते हैं, आप दुध लेके आने, लो जी आप जलाल वाले वीर लंगर को, इतने दुध की सेवा, ओ हाशीकाल भाई जी, ए लखा भाई नी अपना लखा खाली, की हाल है वीरे, ठीक है वधिया, हां बेनती है भी वीरां नू वध तो वध पहुंचे, जेड़े कहंदे ने कठ नहीं, ओ देख लो हजे तक गड्डी संगत बहुत आ, कठ तां बहुत आ, चुकी है हां, संगत बहुत चुकी है, ते पहुंचो इथे वीरे जरूरी है, क्योंकि अपने काम कार होंगे रहनगे, आपां झोने फेर ही लावांगे जां अपनियां जमीनां बचणगियां, साल दो साल खेतियां कर लांगे, उदू बाद आपां खेती कित्थे करांगे, इसलिए आपके काम कार छड के पहला ये मोर्चे च डटो, जिमें भी आ सकते हो भावें 5-7 दिन आवे हो, तुसीं आओ जरूर पर इस मोर्चे दे ते, ठीक है भाई दुध बारे दसोगे माड़ा, किन्ना दुध लैके आने होने तुसीं, दुध वीरे 2400 लीटर की टैंकी है, जिहड़ी पहला पिंडां दे विचों भी सेवा कीती जांदी सीगी,
ਪਰ ਹੁਣ ਦੁੱਧ ਦੀ ਕਿੱਲਤ ਹੋਣ ਕਰਕੇ ਤੇ ਐਨਆਰਆਈ ਭਰਾਵਾਂ ਦੀ ਇਸ ਦੁੱਧ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਬਾਬਾ ਨਾਨਕ ਸਾਡੇ ਐਨਆਰਆਈ ਭਰਾਵਾਂ ਨੂੰ ਚੜ੍ਹਦੀ ਕਲਾ ਤੇ ਮਿਹਰ ਭਰਿਆ ਹੱਥ ਰੱਖੇ। 2400 ਲੀਟਰ ਦੀ ਇਹ ਟੈਂਕੀ ਆ ਜਿਹਦਾ ਖਰਚਾ ਘੱਟੋ ਘੱਟ 1,10,000 ਤੋਂ ਲੈ ਕੇ 1,20,000 ਤੱਕ ਆਪਾਂ ਨੂੰ ਪੈ ਜਾਂਦਾ। ਐਨਆਰਆਈ ਭਰਾ ਇਹ ਸਾਰਾ ਖਰਚਾ ਆਪਦੇ ਕੋਲੋਂ ਦਿੰਦੇ ਆ। ਵਿੱਚ ਜਿਹੜੇ ਕੋਈ ਪਿੰਡ ਆ ਜਾਂਦਾ ਪਿੰਡਾਂ ਦੇ ਵਿੱਚੋਂ ਫਿਰ 8-10 ਪਿੰਡ ਇਕੱਠਾ ਕਰਕੇ ਦੁੱਧ ਡੈਰੀਆਂ 'ਤੇ ਇਕੱਠਾ ਕਰ ਲੈਂਦੇ ਆ, ਉਹ ਚੱਕ ਕੇ ਫਿਰ ਸੰਗਤਾਂ ਦੇ ਵਿੱਚ ਇੱਥੇ ਵਰਤਾਇਆ ਜਾਂਦਾ। ਠੀਕ ਆ ਬਾਈ। ਹਾਂ ਵੀਰੇ, ਆਪਣਾ ਰੁਪਿੰਦਰ ਜਲਾਲ ਆ। ਇਹ ਭਰਾ ਆਪਣਾ ਨਾ ਜਦੋਂ ਚੱਲੇ ਸੀ ਸੰਘਰਸ਼ ਚੱਲਿਆ ਸੀ, ਪਿੰਡੋਂ ਸਾਰਿਆਂ ਨੂੰ ਇਕੱਠਾ ਕਰਕੇ ਚੱਲਿਆ ਸੀ, ਹੈ ਨਾ, ਅਤੇ ਨਿਰਸਵਾਰਥ ਸੇਵਾ ਕਰੀ ਜਾਂਦਾ ਭਰਾ ਆਪਣਾ, ਅਤੇ ਅਹੁਦੇ ਤੋਂ ਲੱਗੇ ਹੋਏ ਆ। ਅਤੇ ਰੁਪਿੰਦਰ ਵੀਰੇ, ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਜਿਹੜੇ ਆਪਣੇ ਮੁੰਡੇ ਪਿੰਡਾਂ 'ਚ ਬੈਠੇ ਆ, ਹੈ ਨਾ, ਆ ਨਹੀਂ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਯਾਰ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਦੇਖੋ ਲੜਾਈ ਹੋਂਦ ਦੀ, ਆਪਾਂ 26 ਤੋਂ ਪਹਿਲਾਂ ਕਹਿੰਦੇ ਰਹੇ ਹਾਂ ਵੀ ਜਿੱਤ ਕੇ ਜਾਵਾਂਗੇ, ਐਂ ਕਰ ਦਿਆਂਗੇ, ਯੂੰ ਕਰ ਦਿਆਂਗੇ, ਫਿਰ 26 ਤੋਂ ਬਾਅਦ ਕੀ ਹੋ ਗਿਆ? ਅੱਜ ਕਿਉਂ ਨਹੀਂ ਇੱਥੇ ਜਾਣੀ ਕਿ ਵੀ ਆਪਣੀ ਸੰਗਤ ਆ ਜਿਹੜੀ ਆਪਾਂ ਉਸ ਹਿਸਾਬ ਨਾਲ ਜਿੱਦਾਂ ਆਪਾਂ ਇਕੱਠ ਦਿਖਾਉਣਾ ਚਾਹੁੰਦੇ ਹਾਂ ਅਤੇ ਉਹ ਦਿਖਾ ਨਾ ਰਹੇ? ਬੇਨਤੀ ਆ ਵੀਰੇ, ਵੱਧ ਤੋਂ ਵੱਧ ਨੌਜਵਾਨਾਂ ਨੂੰ, ਨੁਕਸਾਨ ਸਾਡਾ ਹੋਣਾ, ਸਾਡੇ ਬੱਚਿਆਂ ਦਾ ਹੋਣਾ, ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੇ ਤਾਂ ਆਪਣੀਆਂ ਉਮਰਾਂ ਭੋਗ ਲਈਆਂ ਬਾਈ, ਕਿਸੇ ਦੀ 5 ਸਾਲ ਆ, ਕਿਸੇ ਦੀ 10 ਸਾਲ ਆ, ਵੱਧ ਤੋਂ ਵੱਧ 15 ਸਾਲ। ਠੀਕ ਹੈ, ਆਪਾਂ ਹੀ ਇੱਥੇ ਰਹਿਣਾ, ਆਪਾਂ ਹੀ ਪੰਜਾਬ ਦੇ ਵਸਨੀਕ ਹਾਂ ਵੀਰੋ। ਵੱਧ ਤੋਂ ਵੱਧ ਬੇਨਤੀ ਕਰਦੇ ਹਾਂ ਵੀ ਦਿੱਲੀ ਮੋਰਚੇ ਦੇ ਵਿੱਚ ਡਟੋ, ਡਟੇ 'ਤੇ ਹੀ ਗੱਲ ਬਣਨੀ। ਠੀਕ ਆ, ਠੀਕ ਆ, ਬਹੁਤ ਬਹੁਤ ਧੰਨਵਾਦ ਵੀਰੇ, ਹੈ ਨਾ। ਬਾਕੀ ਦੁੱਧ ਦੀ ਸੇਵਾ ਜਾ ਰਹੀ ਆ, ਹੁਣ ਕਿੱਧਰ ਗੁਰਦੁਆਰਾ ਸਾਹਿਬ ਕਰਨੇ ਆ? ਉੱਧਰ ਮੈਟਰੋ। ਅੱਛਾ, ਮੈਟਰੋ ਸਟੇਸ਼ਨ 'ਤੇ, ਅਤੇ ਉਹ ਚਲੋ ਜੀ, ਆਪਾਂ ਵੀ ਹੁਣ ਦੁੱਧ ਪਵਾਲੀਏ ਫਿਰ। ਲਓ ਜੀ, ਚੱਲ ਰਹੀ ਆ ਸਪਲਾਈ। ਲਓ ਜੀ ਪਾਓ ਬਾਈ। ਲਓ ਵੀਰੇ, ਲਓ ਜੀ ਦੁੱਧ ਆਪਾਂ ਪਵਾ ਲਿਆ ਆ, ਅਤੇ ਨਾਲੇ ਗੱਲਾਂ ਬਾਤਾਂ ਕੀਤੀਆਂ ਵੀਰ ਹੋਰਿਆਂ ਨਾਲ, ਅਤੇ ਉਹ ਬਾਈ ਆਪਾਂ ਨੂੰ ਉਹ ਲੱਗਦਾ ਜੋ ਆਪਾਂ ਨੂੰ ਟ੍ਰੇਨ 'ਚ ਮਿਲਿਆ ਸੀ ਗੰਗਾ ਵਾਲਾ ਗੁੜ, ਕਿਉਂ ਲੈ ਲਿਆ ਦੁੱਧ ਬਾਈ? ਆ ਗਏ ਆ ਗਏ ਆ ਗਏ, ਚਲੋ ਬਹੁਤਾ ਡੰਗ ਲੈ ਗਿਆ ਇੰਨੇ ਨਾ। ਹੈ ਹੋਰ ਲੱਗ ਗਿਆ ਜੀਜੂ? ਗੇੜਾ ਚੱਲ ਠੀਕ ਆ ਬਾਈ, ਓਕੇ। ਕਾਲੇ ਕਾਨੂੰਨ ਆ ਚਾਹੇ ਕੋਈ ਵੀ ਆ, ਜਿੰਨਾ ਚਿਰ ਸਭ ਨਹੀਂ ਵਾਪਸ ਕਰਨੇ ਅਸੀਂ ਜ਼ਿੰਦਗੀ ਦੇ ਦੇਵਾਂਗੇ, ਮਾਂ ਬਾਪ ਜਾਣ ਦੇ ਦੂੰਗਾ, ਪਰ ਇੱਥੋਂ ਨਹੀਂ ਜਾਣਾ। ਬਾਕੀ ਬੱਚਿਆਂ ਦੇ ਪਿੱਛੇ ਸੀ। ਲਓ ਜੀ, ਲਿਵਿੰਗ ਇੰਡੀਆ ਪੰਜਾਬ ਵਾਲੀ ਕਵਰੇਜ ਕਰ ਰਹੇ ਆ ਕਿ ਆਪਣੇ ਟੈਂਟ ਕੋਲ, ਅਤੇ ਆਪਾਂ ਵੀ ਬੋਲ ਕੇ ਹਟੇ ਹਾਂ। ਚਲੋ ਦਿਖਾਉਂਦੇ ਹਾਂ ਇਹਨਾਂ ਦੇ ਪੇਜ 'ਤੇ, ਦਿਖਾਉਂਦੇ ਹਾਂ ਆਪਾਂ ਫਿਰ ਤੁਹਾਨੂੰ। ਭੇਜਣਾ ਚਾਹੀਦਾ ਸੀ ਕੇਂਦਰ ਨੂੰ ਜਾਂ ਕੇਂਦਰ ਦਾ ਦਬਾਅ ਹੁਣ ਕੇਂਦਰ ਉੱਪਰ ਘੱਟ ਹੋਊਗਾ? ਉਹ ਤਾਂ ਜੀ ਮੇਨ ਆਗੂਆਂ 'ਤੇ ਗੱਲ ਆ ਵੀ ਉਹਨਾਂ ਨੂੰ ਜਿਵੇਂ ਸਹੀ ਲੱਗਦਾ ਉਵੇਂ ਕਰਨਾ ਚਾਹੀਦਾ, ਅਸੀਂ ਤਾਂ ਉਹਨਾਂ ਦੇ ਪਿੱਛੇ ਚੱਲਦੇ ਹਾਂ, ਜਿਹੜਾ ਉਹ ਰਣਨੀਤੀ ਕਹਿੰਦੇ ਅਸੀਂ ਉਹੀ ਅਪਣਾਉਣਾ। ਹਾਂਜੀ, ਅਸੀਂ ਉਹਨਾਂ ਦੀਆਂ ਗੱਲਾਂ 'ਤੇ ਫੁੱਲ ਚੜ੍ਹਾਵਾਂਗੇ ਜੀ। ਵੈਸੇ ਚਾਹੀਦਾ ਸੀਗਾ, ਹੁਣ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਲੋਕਾਂ ਬਾਰੇ ਸੋਚਣ, ਹੈ ਨਾ, ਉਹ ਆਪਣੀ ਜਿੱਦ ਪੁਕਾ ਰਹੇ ਆ, ਅਤੇ ਹੁਣ ਉਹਨਾਂ ਦਾ ਬਣਦਾ ਵੀ ਇੱਥੇ ਕਿਸਾਨਾਂ ਬਾਰੇ ਸੋਚਿਆ ਜਾਵੇ, ਕਿਉਂਕਿ ਸਾਡੇ ਇੱਥੋਂ ਜ਼ਮੀਨ ਖੁੱਸ ਰਹੀ ਆ। ਲਓ ਜੀ, ਨਹਾ ਧੋ ਕੇ ਕੱਪੜੇ ਚੇਂਜ ਕਰ ਲਏ ਆ, ਚੱਲ ਚੱਲੀਏ ਹੁਣ ਪਾ ਬੂਟ ਵਾਟ। ਚਲੋ ਤੁਹਾਨੂੰ ਸਟੇਜ 'ਤੇ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਸਟੇਜ ਟਿੱਕਰੀ ਵਾਟਰ ਦੀ। ਉਹ ਬਾਬਾ ਤੂੰ ਚੱਲਣਾ ਹੈ? ਬਾਲੇ ਨਹੀਂ ਜਾ ਰਿਹਾ, ਸਾਨੂੰ ਦਿਖਾ ਲਿਆ ਫਿਰ ਜਵਾਕਾਂ ਨੂੰ। ਹਾਂ ਹੱਚੇ ਇਹ ਬਾਬਾ ਸਾਡਾ ਸਿਕਿਉਰਟੀ ਲਈ ਆ, ਅਤੇ ਸਾਡਾ ਇਹ ਰਹਿਣ ਬਸੇਰਾ ਜਿਹੜਾ, ਹੈ ਨਾ, ਤੰਬੂ ਇਹਦੀ ਕਰੂਗਾ ਰਾਖੀ, ਹੈ ਨਾ ਬਾਬਾ, ਰਾਖੀ ਰੱਖੇਗਾ। ਠੀਕ ਆ, ਟਿੱਕਰੀ ਵਾਟਰ ਪਾਣੀ ਦੀ ਸੇਵਾ ਕਰਦੇ ਹੋਏ। ਲਓ ਜੀ, ਇਹ ਆ ਟਿੱਕਰੀ ਵਾਟਰ ਦੀ ਮੇਨ ਸਟੇਜ, ਜਿੱਥੋਂ ਵੀ ਸਾਰਾ ਪ੍ਰੋਗਰਾਮ ਲੀਕਿਆ ਜਾਂਦਾ, ਅਤੇ ਕਿਸਾਨ ਵੀਰ ਹਜੇ ਆ ਰਹੇ ਆ। ਨਿਊਜ਼ ਰਿਪੋਰਟਰ ਰਿਪੋਰਟਿੰਗ ਕਰਦੇ ਹੋਏ ਕਾਫੀ ਚੈਨਲ ਵਾਲੇ ਨਿਊਜ਼ ਰਿਪੋਰਟਰ ਆ, ਸਾਰੀ ਸਟੇਜ ਦੀ ਕਵਰੇਜ ਕਰ।
6 महीने ने जब तक तू गद्दी तो नहीं लथदा जब तक साडे कारे कानून ने वापस नहीं तू करता जिहड़े साडे ते थोपे आ ए लड़ाई च 2 साल चला ली ते 5 साल चला ली जिन्ना मर्जी कुछ कर ले असीं इत्थे हिलण वाले नहीं असीं जित के जावांगे असीं दसना चाहुंदे आ सरकार नूं ते बेइज्जती करनी चाहुंदे लोकां नूं कि जे कोरोना तों बचना जे किसे कोरोना हैगा ਤੁਸੀਂ ਦਿੱਲੀ ਦੇ ਬਾਰਡਰਾਂ ਤੇ ਆ ਜਾਓ ਇੱਥੇ ਗੁਰੂ ਦੀ ਕਿਰਪਾ ਕੋਈ ਕਰੋਨਾ ਨਹੀਂ ਆ ਤਾਂ ਕਿ ਇੱਥੇ ਆ ਕੇ ਇੱਕ ਤਾਂ ਸਰਕਾਰ ਦੇ ਘਰਾਂ 'ਚ ਬੰਦ ਕਰਦੇ ਉਹ ਤੋਂ ਬਚਿਆ ਜਾ ਸਕਦਾ ਬਹੁਤ ਵਧੀਆ ਲਓ ਜੀ ਸਟੇਜ ਤੋਂ ਆਏ ਆ ਅਸੀਂ ਵਾਪਸ ਤੇ ਸਾਡੇ ਨਾਲ ਸਾਡਾ ਸਾਥੀ ਇੱਕ ਮੇਰੇ ਪਿੰਡ ਦਾ ਮੁੰਡਾ ਕਲਾਸਮੇਟ ਵੀ ਆਪਣਾ ਉਹ ਰਹਿ ਗਿਆ ਪਿੱਛੇ ਬਿਨਾਂ ਪੈਸੇ ਲੈਣ ਤੋਂ ਜੋ ਇੱਕ ਵਾਰ ਤੋਂ ਚੱਲ ਕੇ ਆ ਗਏ ਲਓ ਜੀ ਆਹ ਸਾਰੇ ਸਹੀ ਗਾ ਗਏ ਸਾਡੇ ਨਾਲ ਚਲੋ ਜੀ ਹੁਣ ਅਸੀਂ ਆਪਦੇ ਰਹਿਣ ਬਸੇਰੇ ਉਹ ਵੀ ਲਿਫਟ ਲੈ ਕੇ ਹਾਂ ਸਾਡਾ ਉਹ ਬੰਦਾ ਤਾਂ ਆਉਣਗੇ ਲੇਟ ਪਾਣੀ ਵਾਲੇ ਅਤੇ ਅਸੀਂ ਚੱਲਦੇ ਹਾਂ ਹੁਣ ਲਿਫਟ ਲੈ ਕੇ ਪੁੱਛ ਦਿਆਂਗੇ ਕਿਸੇ ਨੂੰ थैंक यू भाई और चाह पानी आ गया अपना नवा मेंबर इंद्रजीत आ बंदा नवा भर्ती कर लिया बाबा लाइट है नहीं गई तू कि कपड़े तो बहर होया पाया डोले दिखाई डोले इधर ला डोला दिखा दे दिखाई डोले डंड ला दे डंड ਲਓ ਜੀ ਸ਼ਾਮ ਦੇ 6 ਵੱਜ ਚੁੱਕੇ ਆ ਅਤੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਤਿਆਰੀ ਕਰਨ ਲੱਗ ਗਏ ਮੱਛਰਦਾਨੀ ਲਾਉਣ ਦੀ ਅਤੇ ਸਾਡਾ ਇੰਦਰਜੀਤ ਕਹਿੰਦਾ ਮੱਛਰਦਾਨੀ ਪਹਿਲਾਂ ਲਾਉਣੀ ਚਾਹੀਦੀ ਆ ਫਿਰ ਮੱਛਰ ਘੱਟ ਆਉਂਦਾ ਵਿੱਚ ਅਤੇ ਆ ਬਾਬਾ ਕਿਉਂ ਬਾਬਾ ਲੋਟ ਆ ਕੱਲ੍ਹ ਲਾਈ ਨਹੀਂ ਸੀ ਮੱਛਰਦਾਨੀ ਅੱਜ ਕਹਿੰਦਾ ਮੇਰੀ ਵੀ ਲਾ ਕੇ ਦਿਓ ਅਤੇ ਸਾਉਣ ਦੀਆਂ ਤਿਆਰੀਆਂ ਕਰਦੇ ਹਾਂ ਅਤੇ ਸਵੇਰੇ ਦਿਖਾਉਂਦੇ ਹਾਂ ਫਿਰ ਤੁਹਾਨੂੰ ਕੀ ਦਿਖਾਉਣਾ ਖਾਲਸਾ ਏਡ ਵਾਲਾ ਸਾਰਾ ਸਿਸਟਮ ਚਲੋ ਜੀ ਬਾਏ ਗੁੱਡ ਨਾਈਟ ਹੁਣ ਚੱਲੇ ਅਸੀਂ ਖਾਲਸਾ ਏਡ ਵਾਲਿਆਂ ਦੇ ਤੁਹਾਨੂੰ ਖਾਲਸਾ ਏਡ ਵਾਲਿਆਂ ਦਾ ਤਬੂ ਦਿਖਾਉਣਾ ਫਰੰਟ ਕੈਮਰਾ ਲਓ ਜੀ ਇਹ ਆ ਖਾਲਸਾ ਏਡ ਵਾਲਿਆਂ ਦਾ ਰਹਿਣ ਬਸੇਰਾ ਇਹਨੂੰ ਆਪਾਂ ਅੰਦਰ ਤੋਂ ਵੀ ਦਿਖਾਵਾਂਗੇ ਫਿਲਹਾਲ ਜੋ ਸਵੇਰੇ ਸਵੇਰੇ ਵੱਧ ਜ਼ਰੂਰੀ ਹੁੰਦਾ ਉੱਧਰ ਚੱਲੇ ਆ ਮੁੰਡੇ ਇਹ ਦਿਖਾਉਣੇ ਆ ਤੁਹਾਨੂੰ ਆਉਣ ਜਾਣ ਸਵੇਰੇ ਇੱਧਰ ਨੂੰ ਸਭ ਤੋਂ ਜ਼ਿਆਦਾ ਇੱਧਰ ਹੀ ਹੁੰਦਾ ਗਾ ਬਾਕੀ ਇਹ ਹੈਗਾ ਏਰੀਆ ਵਾਈਜ਼ ਹੈ ਨਾ ਵੀ ਜਿਹਨੂੰ ਜਿਹੜੀ ਟਰਾਲੀ ਜਿੱਥੇ ਵੀ ਮਤਲਬ ਉਹਨਾਂ ਦਾ ਰਹਿਣ ਬਸੇਰਾ ਹੈਗਾ ਗਾ ਉਹਦੇ ਨੇੜੇ ਜੋ ਵੀ ਹੈਗਾ ਫਲੱਸ਼ਾਂ ਵਗੈਰਾ ਉੱਧਰ ਉੱਧਰ ਸਾਨੂੰ ਇਹ ਨੇੜੇ ਪੈਂਦਾ ਇੱਦਾਂ ਦਾ ਕਾਫੀ ਰੇਟ ਆਜੂਗਾ ਕੈਮਰਾ ਅੰਦਰ ਮਾੜਨਾ ਮਨਾ ਗਾ ਅਤੇ ਚਲੋ ਜੀ ਆਪਾਂ ਕੈਮਰਾ ਇੱਥੋਂ ਬੰਦ ਹੀ ਕਰ ਦਿੰਦੇ ਹਾਂ ਲਓ ਜੀ ਸਵੇਰੇ ਵਾਲੇ ਜ਼ਰੂਰੀ ਕੰਮ ਤੋਂ ਬਾਅਦ ਅਤੇ ਦੁੱਧ ਲਿਆਉਣ ਤੋਂ ਬਾਅਦ ਆਹ ਜ਼ਰੂਰੀ ਕੰਮ ਰਹਿ ਜਾਂਦਾ ਪਾਣੀ ਭਰ ਕੇ ਲੈ ਕੇ ਆਉਣ ਦਾ ਤੁਹਾਨੂੰ ਦਿਖਾਉਣਾ ਫਿਰ ਅਸੀਂ ਕਿੱਥੋਂ ਲੈ ਕੇ ਆਉਂਦੇ ਹੁੰਦੇ ਹਾਂ ਪਾਣੀ ਇਹ ਹੈ ਆਰੋ ਵਾਲਾ ਪਾਣੀ ਇਹ ਤੁਸੀਂ ਦੇਖ ਸਕਦੇ ਹੋ ਇਹ 'ਚ ਪੂਰਾ ਚਿਲਡ ਵਾਟਰ ਆ ਠੰਡਾ ਪਾਣੀ ਹੈ ਅਤੇ ਚਲ ਬਈ ਗੱਗੂ ਭਰ ਤੂੰ ਅਤੇ ਤੁਹਾਨੂੰ ਆਹ ਦਿਖਾਉਂਦੇ ਆਪਾਂ ਕਿਆ ਬਾਤਾਂ ਜੀ ਮੱਝ ਬੰਨੀ ਪਈ ਆ ਮੇਰੇ ਵੀਰਿਓ ਇਹ ਲਓ ਜੀ ਇਹ ਪਿੰਡ ਮਾਣੂ ਕੇ ਸੰਧੂ ਤਹਿਸੀਲ ਜਗਰਾਉਂ ਜ਼ਿਲ੍ਹਾ ਲੁਧਿਆਣਾ ਬਹੁਤ ਸੋਹਣਾ ਸਿਸਟਮ ਕਰਿਆ ਹੋਇਆ ਰਹਿਣ ਦਾ ਵੀਰਾਂ ਨੇ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਕਿਆ ਬਾਤਾਂ ਨੇ ਕਿਆ ਫਿਰ ਪੇਂਟਿੰਗ ਵਾਹ ਜੀ ਵਾਹ ਵਾਹ ਜੀ ਵਾਹ ਹੋਰ ਬਾਬਾ ਕਿਵੇਂ ਆ ਹੋਰ ਕੀ ਹਾਲ ਆ ਬਾਈ ਠੀਕ ਹੋ ਮੈਸੀ ਖੜਾ ਰੱਖਿਆ ਹੈ ਦਲਜੀਤ ਲਓ ਜੀ ਪਾਣੀ ਆਪਾਂ ਭਰ ਲਿਆ ਏ ਅਤੇ ਹੁਣ ਆਪਾਂ ਚੱਲਿਆ ਵਾਪਸ ਆਪਣੇ ਟੈਂਟ 'ਚ ਅਤੇ ਉਦੋਂ ਬਾਅਦ ਫਿਰ ਕਰਦੇ ਹਾਂ ਜਾ ਕੇ ਪੇਟ ਪੂਜਾ ਲੰਗਰ 'ਚ ਦਿਖਾਉਂਦੇ ਹਾਂ ਜਾ ਕੇ ਤੁਹਾਨੂੰ ਅੱਜ ਲੰਗਰ ਦਾ ਵੀ ਸਿਸਟਮ ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਲੰਗਰ 'ਚ
क्या बात है। रश बहुत है, रश बहुत है, बहुत रश है, बहुत रश है। लो जी लंगर छकन की पा दो भी रेता, भुख बहुत लगी पी आते, टाइम 10 बज चुके हैं। चलो छक दें आप लंगर, फिर उदू बाद कर दें गल। लो जी आप मिलाने लंगर दे वीर नाल, ये आ जी माणू के गलन आ वीर खड़ा। सत श्रीकाल बी जी। हाँ जी सत श्रीकाल। होर की हाल ने वीरे? वधिया वधिया वीरे, वधिया। ये एक पिंड दा लंगर आ बई? हाँ जी। ਕਿਹੜੇ ਪਿੰਡ ਦਾ ਲੰਗਰ ਆਈਏ? ਇਹ ਜੀ ਪਿੰਡ ਮਾਣੂ ਕੇ ਗਿੱਲ, ਜ਼ਿਲ੍ਹਾ ਮੋਗਾ, ਸਮੁੱਚੇ NRI ਭਰਾ ਅਤੇ ਸਮੁੱਚਾ ਨਗਰ, ਅਤੇ ਉਦੋਂ ਵੱਧ ਕੇ ਜਿਹੜੀ ਸਾਡੀ ਪੱਗ ਦੇ ਲਾੜਾ, ਜਿਹੜੇ ਮੁੰਡੇ ਨੌਜਵਾਨ ਬਜ਼ੁਰਗ ਸੇਵਾ ਕਰਾਉਂਦੇ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਇਹ ਵੀਰੇ ਲੰਗਰ ਚੱਲਦੇ ਨੂੰ ਅੱਜ 184 ਦਿਨ ਹੋ ਗਏ। ਅਤੇ ਅੱਗੇ ਕਦੋਂ ਤੱਕ ਚੱਲਦਾ ਰਹੂਗਾ ਭਾਅ ਜੀ ਇਹ? ਇਹ ਜੀ ਇਹ 2024 ਤੱਕ ਚੱਲਣਾ ਪਿਆ, ਤਾਂ ਉਦੋਂ ਚੱਲੂਗਾ। ਅਤੇ ਜਦੋਂ ਮੋਰਚਾ ਜਿੱਤ ਗਏ, ਅਤੇ ਸਾਡਾ ਮਿਸ਼ਨ ਆ ਵੀ ਅਸੀਂ 20 ਦਿਨ ਹਰਿਆਣੇ ਵਾਲਿਆਂ ਨੂੰ ਲੰਗਰ ਛਕਾ ਕੇ, ਅਸੀਂ ਆਪਣਾ ਇਕੱਲੇ ਰਹਿ ਜਾਈਏ, ਅਸੀਂ 20 ਦਿਨਾਂ ਬਾਅਦ ਇਹ ਤੰਬੂ ਪੱਟ ਕੇ ਲਿਜਾਵਾਂਗੇ, ਜਿੱਦੇ ਬਾਬੇ ਨਾਨਕ ਦੀ ਕਿਰਪਾ ਨਾਲ ਜਿੱਤ ਗਏ, ਉਹਦੇ ਹਰਿਆਣੇ ਦੇ ਸਾਰੇ ਕਿਸਾਨਾਂ ਨੂੰ 20 ਦਿਨ ਲੰਗਰ ਚਲਾਵਾਂਗੇ। ਕਿਆ ਬਾਤ ਆ ਬਾਈ, ਆਹ ਤਾਂ ਬਹੁਤ ਵੱਡੀ ਸੇਵਾ ਹੈ। ਆਹ ਮੁੰਡਾ ਵੀ ਲੱਗ ਗਿਆ ਸੇਵਾ ਕਰਨ, ਆਪਾਂ ਵੀ ਕਰਦੇ ਹਾਂ ਹੁਣ। ਲਓ ਜੀ ਆਪਾਂ ਪਹੁੰਚ ਰਹੇ ਹਾਂ ਆਪਣੀ ਰਿਹਾਇਸ਼ 'ਤੇ, ਅਤੇ ਆਪਣੇ ਵਾਲੇ ਬੰਦੇ ਦੋਵੇਂ ਗੱਗੂ ਅਤੇ ਇੰਦਰੀਤ ਥੋੜ੍ਹਾ ਪਹਿਲਾਂ ਆ ਗਏ ਮੇਰੇ ਤੋਂ, ਇੱਥੇ ਮੈਂ ਥੋੜ੍ਹਾ ਰੁਕ ਗਿਆ ਸੀ ਪੋਲਾਂ ਕੋਲ, ਅਤੇ ਦੇਖਦੇ ਹਾਂ ਆਲਸ ਦੀ ਜੜ ਕੀ ਕਰਦੇ ਆ ਉਹ। ਕਿਉਂ ਬਾਬਾ ਤੂੰ ਕਿਵੇਂ ਤਿਆਰ ਜਿਹਾ ਹੋਇਆ ਬੈਠਾ ਜਾਵਾਂ? ਤੇਰੇ ਬਲੱਡ ਨੂੰ ਕੀ ਹੋਇਆ? ਵਧਿਆ ਲੱਗਦਾ, ਇਹ ਵਧਿਆ ਹੁੰਦਾ ਤੂੰ ਸਾਨੂੰ ਗਾਲਾਂ ਗੁਲਾਂ ਕੱਢਦਾ ਹੁਣ ਨੂੰ, ਹੈਂ ਹੁਣ ਨੂੰ ਤਾਂ ਸਾਡੇ ਸਰੋਪਾ ਪਹਾਣਦਾ ਤੂੰ। ਗੋਲੀ ਲੈ ਲਈ ਫਿਰ ਠੀਕ ਆ। ਦੇਖੋ ਜੀ ਆਹ ਪਈਆਂ ਆਲਸ ਦੀਆਂ ਦੁਕਾਨਾਂ ਦੋਨੇ। ਕਿਉਂ ਏ ਜਾਣਾ ਨਹੀਂ ਬਾਰਡਰ 'ਤੇ? ਨਾ ਨਹਾਉਣੇ ਹੋ ਭੈਣ ਨੇ ਤੁਸੀਂ? ਚਲੋ ਨਾ ਕਹੀਏ, ਹੈਂ ਜਾਂ ਬਾਬੇ ਨੂੰ ਲੈ ਜਾਓ, ਜਾਂਦਾ ਨਹੀਂ ਫਿਰ ਅੱਜ ਮੈਂ ਇੱਥੇ ਰੈਸਟ ਕਰਦਾ, ਮੈਂ ਇਹਨਾਂ ਤੋਂ ਵੀ ਵੱਡਾ ਆਲਸੀ ਹਾਂ। ਬਾਬਾ ਲੈ ਜਾ ਸ਼ੋਰਾਂ ਨੂੰ ਦੋਨਾਂ ਨੂੰ। ਬਾਬਾ ਕਹਿੰਦਾ ਮੈਂ ਬਿਮਾਰ ਹੋ ਗਿਆ, ਮੈਨੂੰ ਦਵਾਈ ਦਵਾ ਕੇ ਲਿਆਓ, ਅਤੇ ਅਸੀਂ ਆ ਬਾਤ ਆ ਬੈਠਾ ਹੁਣ ਡਾਕਟਰ ਸਾਹਿਬ ਕੋਲ। ਆਊਗਾ ਜਰਾਂਦ ਕਰ ਜਰਾਂਦ, ਇਹ ਕਹਿੰਦਾ ਬਲੱਡ ਵੱਧਦਾ ਜੀ ਮੇਰਾ। ਤੂੰ ਤਾਂ ਕਹਿੰਦਾ ਬਾਬਾ ਵੱਧਦਾ ਹੋਏ, ਇਹ ਗੋਲੀ ਦੂਜੀ ਖਾਇਆ ਬਾਬਾ, ਇਹ ਵਧੇ ਬਲੱਡ ਵਾਲੀ ਖਾਇਆ, ਉਹਨੇ ਉਹਨੇ ਵੱਧ ਕੱਟਾ ਤਾ। ਇੱਕ ਝੰਡੇ ਦਾ ਖੇੜਾ ਨੀ ਛੱਡਦਾ, ਨਾਲ ਝੰਡਾ ਰੱਖੂ। ਲਓ ਵੀ ਮੇਰੇ ਵੀਰਿਓ ਸ਼ਾਮ ਦਾ ਵੇਲਾ ਹੋ ਚੁੱਕਿਆ ਹੈ, ਅਤੇ ਸਾਡੇ ਬੰਦਿਆਂ ਨੇ ਫਿਰ ਤਾਂ ਚੱਕ ਲਈ, ਅਤੇ ਆਹ ਮੈਨੂੰ ਲੱਗਦਾ ਸੀਪ ਚੱਲ ਰਹੀ ਹੈ। ਸਾਡੇ ਕਰਮਾਂ 'ਚ ਹੀਰ ਕਿੱਥੇ, ਸਾਨੂੰ ਤਾਂ ਵੇਗੀ ਨਾ ਸਾਡਾ ਬਲੌਗ ਬਹੁਤ ਹੀ ਲੰਬਾ ਜਾ ਰਿਹਾ, ਸੋ ਇਸ ਲਈ ਅਸੀਂ ਇਹਨੂੰ ਦੋ ਭਾਗਾਂ ਵਿੱਚ ਡਿਵਾਈਡ ਕੀਤਾ ਹੈ। ਸੋ ਫਿਲਹਾਲ ਲਈ ਗੁੱਡ ਬਾਏ, ਟਾਟਾ, ਨਮਸਤੇ। ਕੀ ਸੋਚ ਕੇ ਆਏ ਸੀਗੇ ਤੁਸੀਂ? ਹੈਲਪ ਕਰਨ ਵਾਸਤੇ, ਆਪਣੇ ਆਪਣੇ ਵਾਸੀਆਂ ਦੀ, ਜਿੰਨਾ ਕਰਕੇ ਅਸੀਂ ਡਾਕਟਰ ਬਣੇ ਆ। ਸਾਡੇ ਯਾਰੀ ਕੋਕ ਮੁੱਕਿਆ, ਮੇਰੇ ਸਾਲੇ ਹੁਣ ਕਿਸੇ ਦਾ ਆਟੋ ਚਲਾਈ ਜਾਂਦੇ ਆ, ਦੇਖ ਲਓ ਲੈ ਕੀ ਲੱਛਣ ਫੜਿਆ ਇਹਨਾਂ ਨੇ। ਸਤਿ ਸ਼੍ਰੀ ਅਕਾਲ ਜੀ, ਇਹਨੇ ਸੋਨੀਆ ਮੈਮ, ਉਹ ਆ ਗਿਆ ਕਾਲੂ, ਕਾਲੂ ਨੌਜਵਾਨ ਦੀ ਕਬੱਡੀ ਪੈ ਗਈ। ਤੂੰ ਨਾ ਹੱਡੀ ਪਾਪੜ ਖਾਣੋ, ਡਰੀ ਨਾ, ਡਰਨਾ ਨਹੀਂ, ਇਹ ਕੋਈ ਨਹੀਂ ਡਰਦਾ।